हाँ जी, सत श्री अकाल दोस्तों, स्वागत करते हैं एक नवी वीडियो दे विच। ते यार मैं बहुत सारे मैसेज आते थे जो मैं उत्थे मोहाली फ्लैट दिखाया अपना। बहुत सारे मैसेज कि भाई पिंड का जरूर दिखाओ, कि मैं कदे भी पिंड का कोई व्लॉग नहीं बनाया। बहुत सारे मैसेज आते थे भाई पिंड आपका घर दिखायो। तो दरअसल मैं दोनों घर इकट्ठे बनाए थे, पिंड वाला भी मतलब स्टार्ट करता सीगा, वो मतलब खरीद लिया सीगा, बनाया तो चलो बिल्डर्स ने वो वाला। तो उस तो बाद चलो उधर तैयारियां तुरियां हो गई, वो तो मैं दिखाता एक दो बार, वैसे हाले पूरा तैयार होने तो बाद दोबारा वधिया व्लॉग बना के दिखाऊंगा। तो ये भी ऑलमोस्ट अद्धे तो ज़्यादा तैयार आ, अद्धे तो भी मतलब ऐ कह सकते हैं लास्ट के कुछ काम बचे आ। तो मेरा इरादा सीगा, फिर मैं यार हुण आया होया सीगा ते पासपोर्ट स्टिल हले आया नहीं गा, मैं क्या आ गया तो फिर मैं बाहर निकल जूँगा। चलो मैं क्या अज तुहानू दिखा ही दिंदे आ पिंड दा घर। पहला लॉकडाउन दे विच ना आ सारा थां बिल्कुल इदां हुंदा सीगा, पक्का लॉकडाउन। काफ़ी मतलब थोड़ी बहुत की मेहनत, मतलब पूरी तो क्या ही कहने, मतलब हल्ला जहा मारिया। फिर हूँ इतने घर के साडे सब्जियां सुब्जियां ला लेंगे, देखो गंढे आ, इतने पहले लसन लाई हुई सी, भिंडियां लाइया हुई, इधर धनिया आ मैं लॉकडाउन च लाई सी, डेक लिया के जो कि होगी 3 सालों के 3 साल हो गए लॉकडाउन वाले, 3 साल बहुत छेती लंघ गए, अगर कितनी वड्डी होगी। इनू आ भी मैं लाई सी, इनू लाई नू बहुत सारे साल हो गए, 15 साल तो वध टाइम हो गया होगा, छोटा ही सी मैं 9-10 साल आऊँगा जो लाई सी ये, पर वधी नहीं क्योंकि ये थले पहले पशु बन्नी दे सीगे, तो उहदे करके बड़ा ज़्यादा लताड़ जहा हो गया, तो पक गई तो चलिया नहीं काम। आ पता नहीं यार कहदे बूटे वड्डे आ ये सारा, वो देखो उधर टमाटर लगे हुए आ, ये की आ, ये गवारा लगता मैनू, गवारे दीआं फलियां लगणियां। ये मेन गेट आ गया, ये घर आ भी अपना हले तैयार, मतलब होना है, बहुत सारिया चीज़ा हले पेंडिंग आ, पर अंदरों काफ़ी हद तक तैयार आ, अंदरों भी दिखाना थोनों, ये बाहरों कुछ इदा का देखता। तो बाहर ही बिल्कुल सामने इधर गुरद्वारा साहब आ, तुम्हें देखी होनी आ बिल्डिंग। कारण यह है साढ़े गुरद्वारे, गुरद्वारा छोटा इदा है क्योंकि सिर्फ 10-11 घर ही आ साढ़े जड़े सिखा दे, बाकी मेरा पिंड जड़ा बिल्कुल पाकिस्तान का बॉर्डर, इतों जो बाय मैं वाणो वाणी गल करा 6 किलोमीटर आ, तो उदा बाय रोड 13-14-15 पैंता होगा। तो राजस्थान भी इतों कोई ज़्यादा दूर नहीं, अबोर अबोर तो अगर राजस्थान आ, गंगानगर इतों, गंगानगर एक सिटी आ राजस्थान की, वो इतों 40 किलोमीटर मसा होगी। सो कुल मिला के है भी इत्थे हिंदू पॉपुलेशन साढ़े ज़्यादा आ पिंड और इत्थे प्योर जड़ा इकलौता सिखा का पिंड, मेरे नानका पिंड आ, बस वो इकलौता पिंड ही आ, इस तो अलावा प्योर सिखा का पिंड इत्थे बिल्कुल नहीं है, कोई भी नहीं है, मोस्टली 90% मेजोरिटी जी हिंदू पॉपुलेशन की आ। सो ता करके इत्थे गुरद्वारा फिर इदा भी जो 5-7-10 घर होंगे इकट्ठे होकर फिर गुरु घर बना लेंगे, क्योंकि संगत है नहीं बहुत ज़्यादा इत्थे, ता करके फिर इदा ही आ। चलो हुण आपां अंदर चल के तुहानू दिखाउने आ घर दा माहौल की आ। अंदर रहन नहीं लगे, शिफ्ट नहीं होए, मतलब अंदर ये पहलां दे बनाए हुए सीगे, ये खड़े होए आ तां पता नहीं यार उहने रखने भी आ कि नहीं रखने आ, पता नहीं किद्दां, मैनूं नहीं पता। ये भी थोड़ा टाइम पहले बनाए सी, 7-8 साल पहले, बाथरूम आ, ये मेरी क्रिकेट वाली पुरानी किट इदां ही रखती हुई आ, हले अंदर शिफ्ट शुफ्ट कुछ नहीं कीता। बढ़ते हैं किचन, किचन च भी हले कुछ नहीं बनाया, उदां ही बस है कम कुम हले होने वाला। एक इधर रूम आ गया, ये हाँ समान ही पाया, देखो घोड़ी घूड़ी पई आ, कुछ समान पाया फिटिंग फुटिंग का, तारा तूरों का होर जुगाड़ पिया, उत्ते का काम तो सारा निबड़ गया लगभग, मैंने लगता लाइटा लुटा मैं कर गया काम, है ना, हाँ जगदियाँ बी कर गया काम, यह भी सारा तैयार ही है, बस वुडन का काम रह गया भी आ हो गया, तो बाकी रह गया मैं रात में इतने पै जाना हूं बिस्तरा बचा के, उधर चार्ज चूर्ज ला लई दा, हले शिफ्ट होए नहीं, मैं बैग भी इधर ही रख लिया गड्डी चो कढ़ के, उधर पुराने घर नहीं रखा, ब पखा लग गया इन नाल काम चल जाता। एक आ रूम आ गया जी, ठीक है जी, ये रूम दा इधरले पासे बाथरूम आ, उधर दूजे रूम पासे दिखाउणा, ये पौड़ियाँ आ गई, ये आ गया जी पूजा रूम, बाबा जी का कमरा, पर हले इतने भी कुछ नहीं है, वैक्यूम पिया हो करा हले सारा काम। इधर आ गया जी दूजा रूम, एक होर ए सी मैं इंस्टॉल करा लिया, पर हले वरत्या नहीं, इनू इंस्टॉल कराए नू अज साल होने वाला, पिछले साल गर्मियों गरा लिया, एक दो दिन चलाया, उस तो बाद बस इदा ही इधर उधर
ਲੋੜ ਹੀ ਨਹੀਂ ਪਈ ਕਦੇ ਕਿਉਂਕਿ ਠੰਡਾਂ ਆ ਗਈਆਂ, ਫਿਰ ਚਲਾ ਜਾਣੀ ਇੱਧਰ ਪੁਰਾਣਾ ਘਰ ਆ ਉਹਦਾ, ਫਿਰ ਤੁਹਾਨੂੰ ਦਿਖਾਵਾਂਗਾ ਜਦੋਂ ਚੰਗੀ ਤਰ੍ਹਾਂ ਢਾਵਾਂਗੇ ਉਹਦਾ ਵਲੌਗ ਬਣਾਵਾਂਗੇ। ਇੱਧਰ ਆ ਗਿਆ ਜੀ, ਇੱਥੇ ਲਾਈਟ ਨਹੀਂ ਲੱਗੀ ਹੋਈ ਯਾਰ, ਉੱਤੇ ਮਤਲਬ ਚਾਨਣ ਦਾ ਜਿਹੜਾ ਹਾਲੇ ਢਕਿਆ ਹੋਇਆ ਕਿਉਂਕਿ ਮੀਂਹ ਆ ਗਿਆ ਸੀਗਾ, ਇੱਥੇ ਉੱਤੇ ਸ਼ੀਸ਼ਾ ਲਵਾਉਣਾ ਉਹਦੇ ਕਰਕੇ ਹਾਲੇ, ਫਿਰ ਪਾਣੀ ਆ ਜਾਂਦਾ ਤਾਂ ਕਰਕੇ ਢਕਤਾ ਉਹਦੇ ਕਰਕੇ ਹਨੇਰਾ ਹਨੇਰਾ ਹੋਇਆ ਪਿਆ, ਨਹੀਂ ਤਾਂ ਇੱਥੇ ਕਾਫੀ ਚਾਨਣ ਆਉਂਦਾ। ਇਹ ਬਾਥਰੂਮ ਆ ਗਿਆ ਇੱਕ, ਬਾਥਰੂਮ ਸੇਮ ਇੱਦਾਂ ਦਾ ਹੀ ਉੱਧਰਲੇ ਪਾਸੇ ਬਣਿਆ ਹੋਇਆ, ਇਹ ਲੱਗਿਆ ਹੋਇਆ ਪਰ ਇੱਥੇ ਵੀ ਹਲੇ ਲਾਉਣ ਵਾਲਾ ਪਿਆ ਸਮਾਨ ਨਾ। ਚਲੋ ਉੱਤੇ ਚੱਲਦੇ ਹਾਂ। ਕੰਮ ਯਾਰ ਉੱਦਾਂ ਤਾਂ ਵੈਸੇ ਕੁਛ ਵੀ ਨਹੀਂ ਰਹਿ ਗਿਆ, ਪਰ ਕਾਫੀ ਪਏ ਆ ਕੁਛ, ਆ ਪੇਂਟ ਕਰਾਇਆ ਹੋਇਆ ਪੂਰਾ ਵਾਈਟ ਕਰਾਇਆ ਸੀਗਾ, ਆਹ ਥੋੜ੍ਹਾ ਜਿਹਾ ਗੰਦਾ ਹੋ ਗਿਆ ਕਿਉਂਕਿ ਇੱਥੇ ਆ ਜਦੋਂ ਬਾਅਦ 'ਚ ਲੱਗ ਗਿਆ ਕੁਛ ਟਾਈਲਾਂ ਦੀ ਪ੍ਰੋਬਲਮ ਆ ਗਈ ਸੀ, ਹਾਲੇ ਆਹ ਵੀ ਪਈਆਂ, ਗ੍ਰਿਲ ਗਰੁੱਲ ਵੀ ਲੱਗਣ ਵਾਲੀ ਆ, ਉੱਤੇ ਵੀ ਬਹੁਤ ਕੰਮ ਪਏ ਆ। ਬੜੀ ਧੁੱਪ ਆ ਬਈ। ਇੱਕ ਇੱਧਰ ਬਾਥਰੂਮ ਆ, ਉੱਤੇ ਟੈਂਕੀਆਂ ਟੂੰਕੀਆਂ ਆ ਗਈਆਂ, ਬਾਕੀ ਇੱਧਰ ਆ ਗਿਆ ਬਈ। ਇੱਥੇ ਹਵਾ ਬਹੁਤ ਵਧੀਆ ਚੱਲ ਰਹੀ ਹੈ ਯਾਰ, ਹੋਰ ਹੈਗਾ ਗੁਰਦੁਆਰਾ ਸਾਹਿਬ ਬਈ, ਇਹਨੂੰ ਇੱਦਾਂ ਇੱਕ ਵਾਰੀ ਕਰਤਾ, ਇਹਦਾ ਥੋੜ੍ਹਾ ਚੇਂਜ ਕਰਾਂਗੇ ਕੁਛ ਨਾ ਕੁਛ, ਕਿਉਂਕਿ ਇਹ ਵੀ ਨਵਾਂ ਹੀ ਸੀ ਯਾਰ, 7-8 ਸਾਲ, ਕੋਈ ਪੁਰਾਣਾ ਨਹੀਂ ਹੁੰਦਾ ਬਹੁਤਾ ਜ਼ਿਆਦਾ। ਇੱਕ ਆ ਗਿਆ ਜੀ ਆਹ ਰੂਮ, ਇਹਦੇ 'ਚ ਵੀ ਹਾਲੇ ਕੁਛ ਨਹੀਂ ਕੀਤਾ ਹੋਇਆ, ਆਹ ਬਸ ਆਹ ਦਰਵਾਜ਼ਾ ਪਿਆ ਬਾਥਰੂਮ ਦਾ, ਮੈਨੂੰ ਲੱਗਦਾ ਉਹ ਹੈ ਨਾ, ਇਹ ਲੱਗਿਆ ਨਹੀਂ ਹੋਇਆ, ਹਾਂ ਕੁਛ ਆ ਸਮਾਨ ਪਿਆ ਬਸ। ਇੱਥੋਂ ਤੁਹਾਨੂੰ ਵਿਊ ਦਿਖਾਉਣਾ ਮੈਂ ਸਾਡੇ ਪਿੰਡ ਦਾ ਕਿੰਨਾ ਕੁ ਦਿਖਦਾ, ਉਹ ਸਾਹਮਣੇ ਆ ਗਿਆ ਮੰਦਰ, ਜ਼ੂਮ ਕਰੂੰਗਾ ਦੇਖਿਓ, ਬਾਕੀ ਉਹ ਸਾਰਾ ਪਿੰਡ ਦਿਖ ਰਿਹਾ ਇੱਧਰੋਂ। ਸਾਡੇ ਪਿੰਡ 'ਚ ਨਾ ਸੇਮ ਕਾਫੀ ਆ, ਸੇਮ ਜੇ ਤੁਹਾਨੂੰ ਨਹੀਂ ਪਤਾ ਤਾਂ ਮਤਲਬ ਪਾਣੀ ਦਾ ਜਿਹੜਾ ਪੱਧਰ ਆ ਬਹੁਤ ਉੱਚਾ, ਉਹਦੇ ਕਰਕੇ ਚਿੱਟਾ ਚਿੱਟੀ ਉਹ ਚੜ੍ਹ ਜਾਂਦੀ ਆ, ਮਤਲਬ ਮੀਂਹ ਪੈ ਜਾਏ ਤਾਂ ਪਾਣੀ ਸੁੱਕਦਾ ਨਹੀਂ, ਸਾਰੇ 'ਚ ਨਹੀਂ ਆ, ਬਹੁਤ ਥਾਵਾਂ 'ਚ ਆ, ਜਿਹੜੀ ਸਾਹਮਣੇ ਦੀ ਇੱਧਰ ਜ਼ਮੀਨ ਆ ਨਾ ਉਹ ਪਿੱਛੇ ਦਿਖ ਰਹੀ ਉਹ ਖਾਲੀ ਖਾਲੀ ਆ, ਬੀਆ ਬਾਣ ਜੀ ਪਈ ਆ, ਉੱਥੇ ਉਹੀ ਆ, ਉੱਥੇ ਕੋਈ ਫਸਲ ਹੁੰਦੀ ਨਹੀਂ, ਬਸ ਕਿੱਕਰਾਂ ਕੁੱਕਰਾਂ ਹੀ ਆਪੇ ਉੱਗਰ ਪੈਂਦੀਆਂ, ਕੋਈ ਖਾਸ ਇੱਦਾਂ ਹੁੰਦਾ ਨਹੀਂ, ਇੱਦਾਂ ਹੀ ਪਿਆ ਕੁਛ। ਆਹ ਹੋਸਪਿਟਲ ਦਾ ਏਰੀਆ ਇੱਧਰ, ਇੱਧਰ ਗੌਰਮੈਂਟ ਹੋਸਪਿਟਲ ਆ ਉਹਦਾ ਏਰੀਆ ਹੈ ਸਾਰਾ, ਇੱਦਾਂ ਹੀ ਪਿਆ ਹੋਇਆ ਥਾਂ, ਅਤੇ ਬਸ ਕੁਛ ਇੱਦਾਂ ਦੇ ਹਾਲਾਤ ਆ ਪਿੰਡ ਦੇ ਸਾਡੇ ਦੇ, ਪਰ ਐਸੀ ਗੱਲ ਨਹੀਂ ਆ, ਨਹਿਰ ਦਾ ਪਾਣੀ ਵੀ ਥੋੜ੍ਹਾ ਜਿਹਾ ਘੱਟ ਆਉਂਦਾ, ਉਹਦੇ ਕਰਕੇ ਜ਼ਮੀਨਾਂ ਜਮੂਨਾਂ ਜਿਹੜੀਆਂ ਥੋੜ੍ਹੀਆਂ ਹਲਕੀਆਂ, ਮੈਂ ਇਹ ਕਹੂੰਗਾ ਪਿੰਡ ਦੀਆਂ, ਬਹੁਤੀਆਂ ਮਤਲਬ ਭਾਰੀ ਜ਼ਮੀਨਾਂ ਨਹੀਂ ਆ, ਵੈਸੇ ਇੱਦਾਂ ਦੀ ਗੱਲ ਨਹੀਂ, ਝੋਨਾ ਝੋਨਾ ਵੀ ਹੁੰਦਾ, ਪਰ ਫਿਰ ਵੀ ਜਿਹੜਾ ਨਾ ਮਤਲਬ ਜੇ ਬਾਕੀ ਮੈਂ ਅਦਰ ਪੰਜਾਬ ਨਾਲ ਗੱਲ ਕਰਾਂ ਤਾਂ ਕੰਮ ਹਲਕਾ ਥੋੜ੍ਹਾ ਜਿਹਾ, ਈਵਨ ਰਾਜਸਥਾਨ ਜਿਹੜਾ ਏਰੀਆ ਨਾਲ ਲੱਗਦਾ ਪੰਜਾਬ ਦੇ, ਉਹ ਜ਼ਿਆਦਾ ਬੈਟਰ ਆ ਇਹਦੇ ਨਾਲੋਂ, ਕਿਉਂਕਿ ਉੱਥੇ ਪਾਣੀ ਦੀ ਪਹੁੰਚ ਜਿਹੜੀ ਆ ਪੂਰੀ ਆ, ਉੱਦਾਂ ਵੈਸੇ ਝੋਨਾ ਵੀ ਲਾਈ ਜਾਂਦੇ ਆ ਹੁਣ ਲੋਕ ਇੱਥੇ, ਅਤੇ ਬਾਕੀ ਉਹ ਚੱਲ ਰਹੀ ਆ ਮਸ਼ੀਨ ਕਣਕ ਵੱਢੀ ਜਾਂਦੇ। ਦੇਖੋ ਇਹ ਚੀਜ਼, ਇੱਕ ਚੀਜ਼ ਦੇਖਿਓ, ਬਿਲਕੁਲ ਮੇਰੇ ਇੱਧਰਲੇ ਪਾਸੇ ਸਾਡੇ ਘਰ ਦੇ ਇੱਧਰਲੇ ਪਾਸੇ ਸੇਮ ਆ, ਕਿੰਨੀ ਹੈ ਨਾ, ਐਂ ਕਹਿ ਸਕਦੇ ਵੱਟ ਨਾਲ ਵੱਟੀ ਛੱਡੀ ਹੋਈ ਆ, ਅਤੇ ਉੱਥੇ ਕੋਈ ਫਸਲ ਹੁੰਦੀ ਨਹੀਂ, ਘਾਹ ਤੱਕ ਨਹੀਂ ਉੱਗਰਦਾ, ਉਹ 'ਚ ਪਤਾ ਨਹੀਂ ਕਿਹੜੀਆਂ ਵੱਖਰੀਆਂ ਤਰ੍ਹਾਂ ਦੀਆਂ ਬੂਈਆਂ ਜੀਆਂ ਅਤੇ ਕਿੱਕਰਾਂ ਜੀਆਂ ਉੱਗਰਦੀਆਂ, ਅਤੇ ਬਿਲਕੁਲ ਮੇਰੇ ਇੱਧਰਲੇ ਪਿਛਲੇ ਪਾਸੇ ਬਹੁਤ ਵਧੀਆ ਕਣਕ ਹੁੰਦੀ ਹੈ, ਝੋਨਾ ਵੀ। ਚਲੋ ਹੋਰ ਉੱਤੇ ਚੱਲਦੇ ਹਾਂ, ਉਹ ਦੇਖੋ ਦੂਰ ਤੱਕ ਸਾਰਾ ਦੇਖੋ ਕਿੰਨਾ ਖਾਲੀ ਦਿਸ ਰਿਹਾ, ਉਹ ਸਾਰਾ ਸੇਮ ਦਾ ਏਰੀਆ, ਅਤੇ ਇੱਧਰ ਦੇਖੋ ਕਿੰਨਾ ਵਧੀਆ ਹਰਾ ਭਰਾ ਖੜਾ, ਇੱਥੇ ਸਾਰੇ 'ਚ ਫਸਲ ਹੁੰਦੀ ਆ। ਚੀਜ਼ ਹੈਰਾਨ ਹੁੰਦਾ ਇਹ ਸਿਰਫ ਕਿੰਨੀ ਫਸਟ ਸੈਕਿੰਡ ਫਲੋਰ ਹੋਇਆ, ਇੱਕ ਤਰ੍ਹਾਂ ਦਾ ਇਹ ਫਸਟ ਆ, ਇਹ ਮੈਂ ਸੈਕਿੰਡ 'ਤੇ ਚੜ੍ਹਿਆ ਆਇਆ ਤਾਂ ਹੈ ਨਾ, ਪਰ ਮੈਨੂੰ ਇੰਨਾ ਉੱਚਾ ਲੱਗ ਰਿਹਾ ਨਾ, ਮੈਨੂੰ ਦੂਰ ਦੂਰ ਤੱਕ ਉਹ ਦੇਖੋ ਮੰਦਰ ਕਿੰਨਾ ਕਲੀਅਰ ਦੇਖਣ ਲੱਗ ਗਿਆ, ਜਿਹੜਾ ਥੱਲੋਂ ਕਿੰਨਾ ਉਹ ਦਿੰਦਾ ਸੀਗਾ, ਦੂਰ ਤੱਕ ਉਹ ਰੋਡ ਜਾ ਰਹੀ ਆ ਫਾਜ਼ਿਲਕਾ, ਇੱਧਰ ਰੋਡ ਹੋਰ ਨੂੰ ਗਈ, ਇੱਧਰ ਹੋਰ ਰਹਿ ਗਿਆ, ਇੱਧਰ ਫਾਜ਼ਿਲਕਾ ਰਹਿ ਗਿਆ, ਪਰ ਇੱਥੋਂ ਚੜ੍ਹ ਕੇ ਐਂ ਲੱਗ ਰਿਹਾ ਪਤਾ ਨਹੀਂ ਮੈਂ ਕਿੰਨੀਵੀਂ ਮੰਜ਼ਿਲ 'ਤੇ ਆ ਗਿਆ ਹੁਣ, ਔਰ ਸਾਰਾ ਦੂਰ ਦੂਰ ਤੱਕ ਮੈਨੂੰ ਕਿੰਨਾ ਕਲੀਅਰ ਦਿਖ ਰਿਹਾ, ਜਿੱਦਾਂ ਮੈਨੂੰ 13ਵੇਂ ਫਲੋਰ 'ਤੇ ਚੜ੍ਹ ਕੇ ਮੋਹਾਲੀ ਜਾਂਦਾ ਦੂਰ ਦੂਰ ਤੱਕ ਦਿਖਦਾ, ਜਿੱਦਾਂ ਮੰਦਰ ਦਿਖ ਰਿਹਾ ਇੱਦਾਂ ਚੱਪੜ ਚਿੜੀ ਵਾਲਾ ਬੁਰਜ ਦਿਖਦਾ ਹੁੰਦਾ ਮੇਰੇ ਉੱਥੋਂ ਵਿਊ। ਇਹ ਫਰਕ ਹੁੰਦਾ ਪਿੰਡਾਂ ਦਾ ਕਿ ਪਿੰਡਾਂ ਦੇ ਵਿੱਚ ਉੱਚੇ ਘਰ ਥੋੜ੍ਹੇ ਜਿਹੇ ਘੱਟ ਹੁੰਦੇ, ਐਸੀ ਗੱਲ ਨਹੀਂ, ਉਹ ਸਾਹਮਣੇ ਬਹੁਤ ਸਾਰੇ ਇੱਦਾਂ ਦੇ ਦੋ ਦੋ ਮੰਜ਼ਿਲਾਂ ਤਾਂ ਨੋਰਮਲੀ ਹੁੰਦੇ ਆ, ਪਰ ਆਹਮਣੇ ਸਾਹਮਣੇ ਉੱਚੀਆਂ ਬਿਲਡਿੰਗਾਂ ਨਾ ਹੋਣ ਕਰਕੇ ਸੈਕਿੰਡ ਫਲੋਰ ਦੀ ਉਚਾਈ ਵੀ ਜ਼ਿਆਦਾ ਲੱਗਦੀ ਆ।
ਬਸ ਇੰਨੀ ਕੁ ਵੀਡੀਓ ਸੀਗੀ ਇਹ ਬਸ ਇਹੀ ਸੀਗਾ ਬਹੁਤ ਟਾਈਮ ਤੋਂ ਮਤਲਬ ਇੱਦਾਂ ਮੈਨੂੰ ਮੈਸੇਜ ਆਉਂਦੇ ਰਹਿੰਦੇ ਸੀਗੇ ਇੰਸਟਾਗ੍ਰਾਮ ਵਗੈਰਾ 'ਤੇ ਵੀ ਹੋਰ ਵੀ ਕਿ ਬਾਈ ਤੁਸੀਂ ਆਪਦਾ ਪਿੰਡ ਦਾ ਜ਼ਰੂਰ ਦਿਖਾਇਓ ਜ਼ਰੂਰ ਦਿਖਾਇਓ ਚਲੋ ਜੀ ਬਸ ਇੰਨੀ ਕੁ ਸੀਗੀ ਅਤੇ ਪਾਸਪੋਰਟ ਦੀ ਵੇਟ ਦੇ ਵਿੱਚ ਕਦੇ ਇੱਧਰੋਂ ਉੱਧਰ ਇੱਧਰੋਂ ਉੱਧਰ ਬਸ ਤੁਰੇ ਫਿਰਦੇ ਹਾਂ ਹੁਣ ਮੈਂ ਪਿੰਡ ਆ ਗਿਆ ਚਲੋ ਮੈਂ ਕੁਝ ਦਿਨ ਪਿੰਡ ਲਾਉਂਦੇ ਹਾਂ ਫਿਰ ਦਾ ਫਿਰ ਦੇਖਦੇ ਕੀ ਬਣਦਾ